ਰਾਤ ਦੇ ਕਰੀਬ 2 ਵਜੇ ਨੇ ਪੰਜਾਬ ਦਾ ਇੱਕ ਛੋਟਾ ਜਿਹਾ ਪਿੰਡ, ਜਿੱਥੇ ਇੱਕ ਕਿਸਾਨ ਜਾਗ ਰਿਹਾ ਹੈ। ਬਾਕੀ ਘਰ ਦੇ ਗੂੜੀ ਨੀਂਦ ਵਿੱਚ ਸੁੱਤੇ ਪਏ ਨੇ, ਪਰ ਉਸ ਦੀਆਂ ਅੱਖਾਂ ਵਿੱਚ ਨੀਂਦ ਉੱਡੀ ਹੋਈ ਹੈ। ਉਹ ਚੁੱਪਚਾਪ ਹਨੇਰੇ ਵਿੱਚ ਬੈਠਾ ਹੈ। ਸਾਹਮਣੇ ਇੱਕ ਡਾਇਰੀ ਖੁੱਲੀ ਹੋਈ ਹੈ, ਜਿਸ ਵਿੱਚ ਉਸ ਦੇ ਕਰਜ਼ੇ ਦਾ ਹਿਸਾਬ ਲਿਖਿਆ ਹੋਇਆ ਹੈ ਕਿ ਕਿੰਨਾ ਕਰਜ਼ਾ ਲਿਆ ਸੀ ਤੇ ਉਸ ਦਾ ਕਿੰਨਾ ਵਿਆਜ ਬਣ ਗਿਆ ਹੈ ਤੇ ਕਿੰਨਾ ਪੈਸਾ ਹੁਣ ਚੁਕਾਉਣਾ ਬਾਕੀ ਹੈ। ਕਦੇ ਉਹ ਉਹਨਾਂ ਨੰਬਰਾਂ ਨੂੰ ਦੇਖਦਾ ਹੈ ਤੇ ਕਦੇ ਆਪਣੇ ਘਰ ਦੀ ਛੱਤ ਨੂੰ। ਉਹ ਬਸ ਵਾਰ-ਵਾਰ ਇੱਕੋ ਸਵਾਲ ਸੋਚਦਾ ਹੈ ਕਿ ਅਗਲਾ ਸੀਜ਼ਨ ਕਿਵੇਂ ਦਾ ਹੋਵੇਗਾ। ਪਿਛਲੇ ਸਾਲ ਉਹਨੇ ਕਪਾਹ ਬੀਜੀ ਸੀ। ਉਸਨੇ ਸੋਚਿਆ ਸੀ ਇਸ ਵਾਰ ਚੰਗਾ ਮੁਨਾਫਾ ਹੋਵੇਗਾ, ਪਰ ਗੁਲਾਬੀ ਸੁੰਡੀ ਨੇ ਉਹਦੀ ਸਾਰੀ ਫਸਲ ਬਰਬਾਦ ਕਰ ਦਿੱਤੀ। ਇਸ ਵਾਰ ਉਸਨੇ ਕਣਕ ਬੀਜੀ ਸੀ, ਪਰ ਮੀਂਹ ਨੇ ਸਭ ਕੁਝ ਖਤਮ ਕਰ ਦਿੱਤਾ। ਕਰਜ਼ੇ ਦਾ ਭਾਰ ਵੱਧ ਗਿਆ ਤੇ ਵਿਆਜ ਹੋਰ ਤੇਜ਼ੀ ਨਾਲ ਚੱਲਣ ਲੱਗ ਪਿਆ ਤੇ ਫਿਰ ਇੱਕ ਦਿਨ पंजाब में किसानों की खुदकुशी का सिलसिला जारी है। जगरांव में किसान ने पी लिया जहरीली दवा। As many as 14 farmers have allegedly died by suicide in Punjab. बठिंडा जिले दे विच 24 घंटियां दे अंदर 5 किसानां ने खुदकुशी कर ली। फिल्मों और कहानियों में पंजाब के जिन किसानों को सबसे खुशहाल किसान के रूप में दिखाया जाता है, उन किसानों के पास भी अब आत्महत्या के अलावा कोई और रास्ता नहीं बचा है। ਸਤਿ ਸ੍ਰੀ ਅਕਾਲ ਦੋਸਤੋ, ਇਹ ਸਿਰਫ ਇੱਕ ਕਹਾਣੀ ਨਹੀਂ ਹੈ। ਇਹ ਅੱਜ ਦੇ ਸਾਡੇ ਹਜ਼ਾਰਾਂ ਕਿਸਾਨ ਭਰਾਵਾਂ ਦੀ ਸੱਚਾਈ ਹੈ। ਨੈਸ਼ਨਲ ਕ੍ਰਾਈਮ ਰਿਕਾਰਡਸ ਬਿਊਰੋ ਦੇ ਮੁਤਾਬਿਕ ਸਿਰਫ ਸਾਲ 2023 ਵਿੱਚ 10,786 ਕਿਸਾਨਾਂ ਨੇ ਆਪਣੀ ਜਾਨ ਦੇ ਦਿੱਤੀ। ਯਾਨੀ ਹਰ ਦਿਨ ਲਗਭਗ 30 ਕਿਸਾਨ ਆਪਣੀ ਜ਼ਿੰਦਗੀ ਖਤਮ ਕਰ ਰਹੇ ਨੇ। ਤੇ ਇਹ ਸਿਰਫ ਇੱਕ ਨੰਬਰ ਨਹੀਂ ਹੈ। ਇਸ ਦਾ ਮਤਲਬ ਹੈ ਕਿ ਹਰ ਦਿਨ 30 ਪਰਿਵਾਰ ਆਪਣਾ ਸਹਾਰਾ ਖੋ ਰਹੇ ਨੇ, 30 ਬੱਚੇ ਹਮੇਸ਼ਾ ਲਈ ਅਨਾਥ ਹੋ ਰਹੇ ਨੇ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਸਭ ਪੰਜਾਬ ਵਰਗੀ ਸਟੇਟ, ਜਿੱਥੇ ਖੇਤੀ ਨੂੰ ਲਾਹੇਵੰਦ ਮੰਨਿਆ ਜਾਂਦਾ ਹੈ, ਜੋ ਸਾਰੇ ਦੇਸ਼ ਦਾ ਢਿੱਡ ਭਰਦਾ ਹੈ, ਉਸੇ ਪੰਜਾਬ ਵਿੱਚ 2023 ਚ 174 ਕਿਸਾਨਾਂ ਨੇ ਆਤਮ ਹੱਤਿਆ ਕਰੀ। ਪਰ ਸਵਾਲ ਇਹ ਵੀ ਆ ਕਿ 174 ਦਾ ਆંકੜਾ ਪੂਰਾ ਸੱਚ ਹੈ, ਕਿਉਂਕਿ ਸਰਕਾਰੀ ਡਾਟਾ ਅਕਸਰ ਅਧੂਰਾ ਹੁੰਦਾ ਹੈ। ਆਫੀਸ਼ੀਅਲ ਰਿਕਾਰਡ ਸਿਰਫ ਉਹਨਾਂ ਲੋਕਾਂ ਦੀ ਗਿਣਤੀ ਕਰਦਾ ਹੈ ਜਿਨ੍ਹਾਂ ਦੇ ਨਾਮ ਤੇ ਜ਼ਮੀਨ ਰਜਿਸਟਰਡ ਹੁੰਦੀ ਹੈ। ਪਰ ਉਹ ਲੋਕਾਂ ਦਾ ਕੀ ਜਿਹੜੇ ਜ਼ਮੀਨ ਠੇਕੇ ਤੇ ਲੈਂਦੇ ਹਨ, ਤੇ ਉਹ ਮਜ਼ਦੂਰਾਂ ਦਾ ਕੀ ਜੋ ਜ਼ਮੀਨਾਂ ਵਿੱਚ ਕੰਮ ਕਰਦੇ ਨੇ। ਜਦੋਂ ਜਾਨ ਦਿੰਦੇ ਨੇ ਤਾਂ ਉਹਨਾਂ ਦਾ ਨਾਮ ਕਿਸੇ ਰਿਕਾਰਡ ਵਿੱਚ ਨਹੀਂ ਆਉਂਦਾ। ਇਸ ਲਈ ਅਸਲੀ ਨੰਬਰ ਤਾਂ ਸ਼ਾਇਦ ਇਸ ਤੋਂ ਬਹੁਤ ਜ਼ਿਆਦਾ ਹੋ ਸਕਦਾ ਹੈ। ਹੁਣ ਸਵਾਲ ਇਹ ਆਉਂਦਾ ਹੈ ਕਿ ਆਖਿਰਕਾਰ ਇਹ ਸਿਚੁਏਸ਼ਨ ਆਉਂਦੀ ਕਿਉਂ ਹੈ। ਇਸ ਸਵਾਲ ਦਾ ਜਵਾਬ ਸਮਝਣ ਲਈ ਸਾਨੂੰ ਸਭ ਤੋਂ ਪਹਿਲਾਂ ਇਹ ਸਮਝਣਾ ਹੋਵੇਗਾ ਕਿ ਸਾਡੇ ਦੇਸ਼ ਦਾ ਸਿਸਟਮ ਕੰਮ ਕਿਵੇਂ ਕਰਦਾ ਹੈ। ਦੋਸਤੋ, ਇੱਕ ਪਾਸੇ ਤਾਂ ਵੱਡੇ ਕਾਰਪੋਰੇਟ ਘਰਾਣੇ ਨੇ ਜਿਨ੍ਹਾਂ ਤੇ ਕਰੋੜਾਂ ਤੇ ਅਰਬਾਂ ਦਾ ਕਰਜ਼ਾ ਹੁੰਦਾ ਹੈ, ਤੇ ਜਦ ਉਹ ਕਰਜ਼ਾ ਵਾਪਸ ਨਹੀਂ ਕਰ ਪਾਉਂਦੇ ਤਾਂ ਬੈਂਕ ਉਹਨਾਂ ਨੂੰ ਮਾਫੀ ਦੇ ਦਿੰਦਾ ਹੈ ਜਾਂ ਸਿਸਟਮ ਉਹਨਾਂ ਨੂੰ ਇੱਕ ਹੋਰ ਮੌਕਾ ਦੇ ਦਿੰਦਾ ਹੈ। The Modi government has quietly written off 16.35 lakh crore rupees in loans. And no points for guessing. Of course, it's for big business houses, money lenders and corporate giants. ਜਦ ਕਿ ਦੂਜੇ ਪਾਸੇ ਸਾਡੇ ਕਿਸਾਨ ਭਰਾ ਨੇ ਜਿਨ੍ਹਾਂ ਦਾ ਕਰਜ਼ਾ ਸਿਰਫ ਕੁਝ ਲੱਖ ਰੁਪਏ ਦਾ ਹੁੰਦਾ ਹੈ, ਪਰ ਉਹਨਾਂ ਲਈ ਉਹ ਕਰਜ਼ਾ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਬੋਝ ਬਣ ਜਾਂਦਾ ਹੈ। पंजाब में किसानों की खुदकुशी के मामले लगातार बढ़ते ही जा रहे हैं। ताजा मामला है जिला गुरदासपुर के गांव अलावरपुर का, जहां एक किसान जसबीर सिंह ने कर्ज से तंग होकर अपनी जीवन लीला समाप्त कर ली। बताया जा रहा है कि किसान अपने माँ बाप का इकलौता बेटा था और उसके 3 छोटे छोटे बच्चे थे और किसान के ऊपर 3 लाख रुपए का कर्जा था। ਪੰਜਾਬ ਵਿੱਚ ਇੱਕ ਐਵਰੇਜ ਕਿਸਾਨ ਤੇ ਲਗਭਗ 2 ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਕਰਜ਼ਾ ਹੁੰਦਾ ਹੈ। ਇਹ ਅਮਾਉਂਟ ਇੱਕ ਵੱਡੇ ਬਿਜ਼ਨਸਮੈਨ ਲਈ ਛੋਟੀ ਰਕਮ ਹੋ ਸਕਦੀ ਹੈ, ਪਰ ਇੱਕ ਛੋਟੇ ਕਿਸਾਨ ਲਈ ਇਹ ਬਹੁਤ ਵੱਡਾ ਬੋਝ ਹੈ ਜਿਹਨੂੰ ਉਹ ਇਕੱਲਾ ਚੱਕ ਨਹੀਂ ਸਕਦਾ। ਦੋਸਤੋ, ਜਦ ਇਹ ਸੁਸਾਇਡਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਇੱਕ ਕਾਰਨ ਵਾਰ-ਵਾਰ ਸਾਹਮਣੇ ਆਉਂਦਾ ਹੈ, ਉਹ ਹੈ ਕਰਜ਼ੇ ਦਾ, ਲੋਨ ਦਾ ਕਾਰਨ। ਦੋਸਤੋ, ਕਰਜ਼ਾ ਲੈਣਾ ਗਲਤ ਨਹੀਂ ਹੈ, ਪਰ ਪ੍ਰੋਬਲਮ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਆਮਦਨ ਅੰਦਾਜ਼ੇ ਮੁਤਾਬਿਕ ਨਹੀਂ ਹੁੰਦੀ। ਖੇਤੀ ਇੱਕ ਐਵੇਂ ਦਾ ਧੰਦਾ ਹੈ ਜਿੱਥੇ ਪਲੈਨਿੰਗ ਤਾਂ ਕਿਸਾਨ ਕਰਦਾ ਹੈ, ਪਰ ਰਿਜ਼ਲਟ ਉਸਦੇ ਹੱਥ ਵਿੱਚ ਨਹੀਂ ਹੁੰਦਾ। ਕਦੇ ਤਾਂ ਮੌਸਮ ਸਾਥ ਦਿੰਦਾ ਹੈ ਤੇ ਕਦੇ-ਕਦੇ ਸਭ ਕੁਝ ਬਰਬਾਦ ਕਰ ਦਿੰਦਾ ਹੈ। ਬੱਚਿਆਂ ਨੂੰ ਇਹਨਾਂ ਨੂੰ ਪਾਲਿਆ ਸੀਗਾ, ਇਹਦੇ ਤੇ ਹੀ ਚੱਲਦਾ ਸਾਡਾ ਸਾਰਾ ਕੁਝ, ਹੋਰ ਤਾਂ ਸਾਡੇ ਕੋਲ ਹੈ ਨਹੀਂ ਕੁਝ, ਇਹ ਤੇ ਚੱਲਦਾ। ਇਹ ਹੀ ਹੁਣ ਖਤਮ ਹੋ ਗਿਆ। ਫਿਰ 2 ਕਿੱਲੇ ਜੀ ਬਿਲਕੁਲ ਖਤਮ, ਖਤਮ। 4 ਲੱਖ ਰੁਪਇਆ ਕਰਜ਼ਾ ਜੀ। ਇੱਕ ਵਾਰ ਟੁੱਟ ਗਈ ਬੁਰੀ ਤਰ੍ਹਾਂ ਨਾਲ। ਮਨ ਦਾ ਹਾਲ ਹੈ, ਨਾ ਘਰੇ ਜਾਣ ਨੂੰ ਜੀ ਕਰਦਾ, ਨਾ ਖੇਤ ਚ ਆਉਣ ਨੂੰ ਜੀ ਕਰਦਾ ਸਰ। ਕਦੇ ਤਾਂ ਮੰਡੀ ਵਿੱਚ ਸਹੀ ਮੁੱਲ ਮਿਲ ਜਾਂਦਾ ਹੈ ਤੇ ਕਦੇ-ਕਦੇ फसल ਵਿਕਦੀ ਹੀ ਨਹੀਂ ਜਾਂ ਕੌਡੀਆਂ ਦੇ ਭਾਅ ਵਿਕਦੀ ਹੈ। नासिक मंडी में प्याज कौड़ियों के भाव बिक रहा है। प्याज मंडी में 50 पैसे से लेकर 1 रुपए प्रति किलो की दर से व्यापारी प्याज खरीद रहे हैं। Maharashtra, where a Pune farmer has claimed that he has earned only 1 rupee from the sale of nearly a ton of onions. ਇੱਥੋਂ ਇੱਕ ਖਤਰਨਾਕ ਚੱਕਰ ਸ਼ੁਰੂ ਹੁੰਦਾ ਹੈ, ਜਿਸ ਵਿੱਚ ਪਹਿਲਾਂ ਲੋਨ ਲਿਆ ਜਾਂਦਾ ਹੈ, ਫਿਰ ਫਸਲ ਅੰਦਾਜ਼ਨ ਮੁਨਾਫਾ ਨਹੀਂ ਦਿੰਦੀ, ਫਿਰ ਲੋਨ ਚੁਕਾਉਣ ਲਈ ਨਵਾਂ ਲੋਨ ਲੈਣਾ ਪੈਂਦਾ ਹੈ।
ਇਸ ਤਰ੍ਹਾਂ ਕਰਜ਼ੇ ਦਾ ਚੱਕਰ ਹੌਲੀ-ਹੌਲੀ ਵੱਡਾ ਹੁੰਦਾ ਜਾਂਦਾ ਹੈ। ਜਦੋਂ ਕਾਗਜ਼ੀ ਕਾਰਵਾਈ ਤੇ ਸਿਬਲ ਸਕੋਰ ਦੀ ਵਜ੍ਹਾ ਨਾਲ ਬੈਂਕਾਂ ਤੋਂ ਕਰਜ਼ਾ ਲੈਣਾ ਮੁਸ਼ਕਿਲ ਹੋ ਜਾਂਦਾ ਹੈ ਤਾਂ ਕਿਸਾਨ ਨੂੰ ਮਜਬੂਰਨ ਆੜ੍ਹਤੀਆਂ ਕੋਲ ਜਾਣਾ ਪੈਂਦਾ ਹੈ, ਜਿੱਥੋਂ ਉਹਨੂੰ ਪੈਸਾ ਤਾਂ ਮਿਲ ਜਾਂਦਾ ਹੈ ਪਰ ਇੱਕ ਬਹੁਤ ਵੱਡੀ ਕੀਮਤ ਤੇ। ਜਿੱਥੇ ਬੈਂਕ ਦਾ ਵਿਆਜ 4 ਤੋਂ 7% ਹੁੰਦਾ ਹੈ, ਉੱਥੇ ਹੀ ਆੜ੍ਹਤੀਏ ਦਾ ਵਿਆਜ 18%, 24% ਤੇ ਕਦੇ-ਕਦੇ ਦਾ 30% ਤੱਕ ਪਹੁੰਚ ਜਾਂਦਾ ਹੈ। ਸੋਚੋ, ਜੇ ਫਸਲ 'ਚੋਂ ਮੁਨਾਫਾ ਨਾ ਮਿਲੇ ਤਾਂ ਕਿਸਾਨ ਸਿਰਫ ਕਰਜ਼ਾ ਹੀ ਨਹੀਂ ਚੁਕਾ ਰਿਹਾ ਹੁੰਦਾ, ਉਹ ਉਸਦੇ ਉੱਤੇ ਚੜੇ ਹੋਏ ਵਿਆਜ ਦਾ ਬੋਝ ਵੀ ਚੱਕ ਰਿਹਾ ਹੁੰਦਾ ਹੈ ਤੇ ਫਿਰ ਹੌਲੀ-ਹੌਲੀ ਵਿਆਜ ਮੂਲ ਰਕਮ ਨਾਲੋਂ ਵੀ ਵੱਧ ਜਾਂਦਾ ਹੈ। ਤੇ ਜਦੋਂ ਇਹ ਸਭ ਕੁਝ 2-3 ਵਾਰ ਹੋ ਜਾਵੇ ਤਾਂ ਕਿਸਾਨ ਲਈ ਘੁੰਮਣ ਘੇਰੀ ਚੋਂ ਨਿਕਲਣਾ ਬਹੁਤ ਔਖਾ ਹੋ ਜਾਂਦਾ है ਤੇ ਉਹਦੇ ਕੋਲ ਸਿਰਫ ਇੱਕੋ ਆਪਸ਼ਨ ਬਚਦੀ है। बरनाला में जोधपुर गांव के किसान परिवार के 2 सदस्यों ने कीटनाशक पीकर अपनी जान दे दी। गांव के किसान बलदेव सिंह पर 3 लाख का कर्ज था। More than 16,000 farmers have committed suicide in the last 16 years across India's northern Punjab state. The most common reason cited for this staggering number of suicides is the inability to repay loans which farmers take out for seeds and fertilizers. ਪਰ ਦੋਸਤੋ, ਇਹ ਕੋਈ ਸਰਕਾਰੀ ਪ੍ਰੋਸੈਸ ਨਹੀਂ ਹੈ, ਇਹ ਜ਼ਿੰਦਗੀਆਂ ਨੇ ਜੋ ਮੁੱਕ ਰਹੀਆਂ ਹਨ। ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਪਿੰਡ ਵਿੱਚ ਰਹਿਣ ਵਾਲੇ ਗੁਰਪ੍ਰੀਤ ਸਿੰਘ, ਜਿਸ ਦੇ ਸਿਰਫ ਕੁਝ ਲੱਖ ਦਾ ਕਰਜ਼ਾ ਸੀ, ਉਸਨੇ ਦਿਨ ਰਾਤ ਜ਼ਮੀਨ ਵਿੱਚ ਮਿਹਨਤ ਕਰੀ ਤਾਂ ਕਿ ਆਪਦੇ ਪਰਿਵਾਰ ਨੂੰ ਵਧੀਆ ਜ਼ਿੰਦਗੀ ਦੇ ਸਕੇ। ਪਰ ਜਦੋਂ ਗੁਲਾਬੀ ਸੁੰਡੀ ਨੇ ਉਸਦੀ ਕਪਾਹ ਦੀ ਫਸਲ ਬਰਬਾਦ ਕਰ ਦਿੱਤੀ ਤਾਂ ਉਸ ਨੂੰ ਹੋਰ ਕੋਈ ਰਾਹ ਨਹੀਂ ਦਿਖਿਆ ਤਾਂ ਉਸਨੇ ਉਹੀ ਜ਼ਹਿਰ ਪੀ ਲਿਆ ਜੋ ਆਪਦੀ ਫਸਲ ਨੂੰ ਬਚਾਉਣ ਲਈ ਲੈ ਕੇ ਆਇਆ ਸੀ। ਜਿਸ ਮਿੱਟੀ ਨੂੰ ਉਸਨੇ ਆਪਣੇ ਹੱਥਾਂ ਨਾਲ ਪਾਲਿਆ ਪੋਸਿਆ ਸੀ, ਉਹੀ ਮਿੱਟੀ ਉਸਦੀ ਮੌਤ ਦੀ ਗਵਾਹ ਬਣ ਗਈ। ਦੋਸਤੋ, ਹੁਣ ਸਵਾਲ ਇਹ ਹੈ ਕਿ ਕਿਸਾਨ ਇਹ ਕਰਜ਼ੇ ਵਿੱਚ ਫਸਦਾ ਹੀ ਕਿਉਂ ਹੈ? ਤਾਂ ਦੋਸਤੋ, ਇਸ ਦਾ ਸਭ ਤੋਂ ਵੱਡਾ ਕਾਰਨ ਹੈ ਖੇਤੀ ਦੀ ਵੱਧਦੀ ਹੋਈ ਲਾਗਤ। ਅੱਜ ਕੱਲ੍ਹ ਖੇਤੀ ਬਹੁਤ ਮਹਿੰਗੀ ਹੋ ਗਈ ਹੈ। ਹਾਈਬ੍ਰਿਡ ਬੀਜ, ਖਾਦ ਤੇ ਪੈਸਟੀਸਾਈਡ ਦੇ ਦਾਮ ਹੱਦ ਤੋਂ ਜ਼ਿਆਦਾ ਵੱਧ ਗਏ ਨੇ। 10 ਸਾਲ ਪਹਿਲਾਂ ਡੀਜ਼ਲ ਦਾ ਰੇਟ ਕੀ ਸੀ ਤੇ ਅੱਜ ਕੀ ਹੈ? ਖਾਦ ਦਾ ਬੈਗ ਜੋ ਪਹਿਲਾਂ ਸਸਤਾ ਮਿਲਦਾ ਸੀ, ਅੱਜ ਉਸ ਦੇ ਲਈ ਕਿਸਾਨਾਂ ਨੂੰ ਲੰਬੀਆਂ ਲਾਈਨਾਂ ਵਿੱਚ ਖੜਨਾ ਪੈਂਦਾ ਹੈ ਤੇ ਕਦੇ-ਕਦੇ ਤਾਂ ਬਲੈਕ ਵਿੱਚ ਵੀ ਖਰੀਦਣਾ ਪੈਂਦਾ ਹੈ। ਪੈਸਟੀਸਾਈਡ ਦੀ ਇੱਕ ਸਪਰੇ ਹਜ਼ਾਰਾਂ ਦੀ ਆਉਂਦੀ ਹੈ, ਮਤਲਬ ਫਸਲ ਉੱਗਣ ਤੋਂ ਪਹਿਲਾਂ ਹੀ ਕਿਸਾਨ ਬਹੁਤ ਖਰਚਾ ਕਰ ਚੁੱਕਿਆ ਹੁੰਦਾ ਹੈ। ਤੇ ਸਭ ਤੋਂ ਵੱਡੀ ਗੱਲ, ਇਸ ਪੂਰੇ ਖਰਚੇ ਦੀ ਕੋਈ ਗਾਰੰਟੀ ਨਹੀਂ ਹੁੰਦੀ। ਸਭ ਕੁਝ ਕਰਨ ਤੇ ਬਾਅਦ ਵੀ ਰਿਜ਼ਲਟ ਪੱਕਾ ਨਹੀਂ ਹੁੰਦਾ ਤੇ ਇਹੀ ਗੱਲ ਕਿਸਾਨ ਦੇ ਸਟ੍ਰੈਸ ਨੂੰ ਡਬਲ ਕਰ ਦਿੰਦੀ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਸਰਕਾਰਾਂ ਕੋਈ ਮਦਦ ਨਹੀਂ ਕਰਦੀਆਂ। ਪਾਲਿਸੀਜ਼ ਤਾਂ ਬਹੁਤ ਨੇ ਪਰ ਉਹਨਾਂ ਦੀ ਅਸਲੀ ਹਾਲਤ ਜ਼ਮੀਨ ਤੇ ਕੁਝ ਹੋਰ ਹੀ ਹੈ। ਪਹਿਲਾ ਸਭ ਤੋਂ ਵੱਡਾ ਨਾਮ ਹੈ MSP, ਮਿਨੀਮਮ ਸਪੋਰਟ ਪ੍ਰਾਈਸ, ਜਿਸ ਵਿੱਚ ਸਰਕਾਰ ਦਾਮ ਵਧਾਉਣ ਦਾ ਵਾਅਦਾ ਕਰਦੀ ਹੈ ਪਰ ਪੰਜਾਬ ਵਿੱਚ ਕਣਕ ਤੇ ਝੋਨੇ ਤੋਂ ਇਲਾਵਾ ਬਾਕੀ ਫਸਲਾਂ ਲਈ MSP ਸਿਰਫ ਕਾਗਜ਼ਾਂ ਤੱਕ ਹੀ ਰਹਿ ਜਾਂਦੀ ਹੈ। ਤੇ ਦੂਸਰੀ ਚੀਜ਼ ਹੈ ਫਸਲ ਬੀਮਾ ਯੋਜਨਾ, ਜਿਸ ਵਿੱਚ ਕਲੇਮ ਲੈਣ ਦਾ ਪ੍ਰੋਸੈਸ ਇੰਨਾ ਲੰਬਾ ਹੈ ਕਿ ਛੋਟੇ ਕਿਸਾਨ ਦਫ਼ਤਰ ਦੇ ਚੱਕਰ ਕੱਟਦਾ ही थक जाता है। कि फसल बीमा योजना ये किसानों के लिए ये भी एक बहुत बड़ा स्कैंडल बन गया। कहीं कहीं किसानों को इसमें फसल बीमा के मुआवजे के रूप में 10 रुपए, एक में 1 रुपए, एक में 30 रुपए, एक में 100 रुपए आए। 15 lakh farmers await compensation from the government after crops failed. Farmers say that the Pradhan Mantri Fasal Bima Yojana scheme is a failure and most haven't even received the crop insurance as they were promised. ਸਰਕਾਰਾਂ ਗੱਲਾਂ ਤਾਂ ਦੁੱਗਣੀ ਇਨਕਮ ਦੀਆਂ ਕਰਦੀ ਹੈ ਪਰ ਕਿਸਾਨਾਂ ਦੀ ਸੱਚਾਈ ਕੁਝ ਹੋਰ ਹੀ ਹੈ। Modi government claimed they would double farmers' income, but the reality is they are drowning in debt. According to RBI data, bad loans under Kisan credit cards KCC have surged 42% in just 4 years. ਪੰਜਾਬ ਇੱਕ ਹੋਰ ਬਹੁਤ ਵੱਡੀ ਸਮੱਸਿਆ ਦਾ ਸਾਹਮਣਾ ਕਰ ਰਿਹਾ ਹੈ ਤੇ ਉਹ ਹੈ ਵਾਤਾਵਰਣ ਵਿੱਚ ਬਦਲਾਅ। ਖੇਡ ਦਾ ਗਰਾਊਂਡ ਵਾਟਰ ਤੇਜ਼ੀ ਨਾਲ ਥੱਲੇ ਨੂੰ ਜਾ ਰਿਹਾ ਹੈ। ਭਾਰਤ ਸਰਕਾਰ ਦੇ ਅਦਾਰੇ ਸੈਂਟਰਲ ਗਰਾਊਂਡ ਵਾਟਰ ਬੋਰਡ ਨੇ ਆਪਣੀ ਲਗਾਤਾਰ ਰਿਸਰਚ ਕਰਨ ਤੋਂ ਬਾਅਦ 2017 ਦੇ ਵਿੱਚ ਸਾਨੂੰ ਦੱਸ ਦਿੱਤਾ ਕਿ ਪੰਜਾਬ ਦੀ ਧਰਤੀ ਦੇ ਥੱਲੇ 3 ਪੱਤਣਾਂ ਦਾ ਪਾਣੀ ਜਿਹੜਾ ਅਸੀਂ ਹਰੇਕ ਸਾਲ 15 ਲੱਖ ਟਿਊਬਵੈੱਲਾਂ ਨਾਲ ਬਾਹਰ ਕੱਢ ਰਹੇ ਹਾਂ, ਉਹ ਸਾਰੇ ਦਾ ਸਾਰਾ ਪਾਣੀ 2039 ਤੱਕ 1000 ਫੁੱਟ ਦੀ ਸਤਹ ਤੱਕ ਖਤਮ ਹੋ ਜਾਏਗਾ। ਦੂਜੀ ਪ੍ਰੋਬਲਮ ਹੈ ਵੈਦਰ ਦੀ। ਪੰਜਾਬ ਦਾ ਮੌਸਮ ਬਹੁਤ ਬਦਲ ਰਿਹਾ ਹੈ, ਕਦੇ ਹੜ੍ਹ ਆ ਜਾਂਦੇ ਨੇ ਤੇ ਕਦੇ ਬਿਨ ਮੌਸਮ ਬਰਸਾਤ। ਪੰਜਾਬ ਦੇ ਵਿੱਚ ਪੱਕ ਕੇ ਤਿਆਰ ਖੜੀ ਸੋਹਣੇ ਰੰਗੀ ਕਣਕ ਦੀ ਫਸਲ ਤੇ ਕੁਦਰਤ ਦਾ ਕਹਿਰ ਵਰਿਆ ਹੈ। ਬੇਮੌਸਮੀ ਬਾਰਿਸ਼, ਤੇਜ਼ ਹਵਾਵਾਂ ਤੇ ਗੜੇਮਾਰੀ ਨੇ ਕਿਸਾਨਾਂ ਦੀਆਂ ਉਮੀਦਾਂ ਤੇ ਪਾਣੀ ਫੇਰ ਦਿੱਤਾ ਹੈ। ਜਿੱਥੇ ਇੱਕ ਪਾਸੇ ਮੰਡੀਆਂ ਦੇ ਵਿੱਚ ਕਣਕ ਦੀ ਆਮਦ ਸ਼ੁਰੂ ਹੋਣੀ ਸੀ, ਉੱਥੇ ਹੀ ਦੂਜੇ ਪਾਸੇ ਖੇਤਾਂ ਦੇ ਵਿੱਚ ਵਿਛੀ ਫਸਲ ਕਿਸਾਨਾਂ ਦੀ ਕਿਸਮਤ ਦੇ ਰੋਣੇ ਰੋ ਰਹੀ ਹੈ।
ਇਸ ਤਰ੍ਹਾਂ ਕਿਸਾਨ ਫਸ ਜਾਂਦਾ ਹੈ। ਹੁਣ ਉਹਦੀ ਹਿੰਮਤ ਖਤਮ ਹੋਣ ਲੱਗ ਜਾਂਦੀ ਹੈ। ਪਰ ਦੋਸਤੋ, ਇਹ ਸਿਰਫ ਮਾਲੀ ਸੰਕਟ ਨਹੀਂ ਹੈ, ਇਹ ਇੱਕ ਮਾਨਸਿਕ ਤੇ ਜਜ਼ਬਾਤੀ ਦਬਾਅ ਵੀ ਹੈ। ਜਦ ਕਿਸੇ ਕਿਸਾਨ ਨੂੰ ਲੱਗਦਾ ਹੈ ਕਿ ਉਹ ਆਪਣੇ ਪਰਿਵਾਰ ਦਾ ਖਰਚਾ ਨਹੀਂ ਚੱਕ ਪਾ ਰਿਹਾ ਜਾਂ ਲੋਨ ਵਾਪਸ ਨਹੀਂ ਕਰ ਪਾ ਰਿਹਾ, ਤਾਂ ਉਹ ਆਪਣੇ ਆਪ ਨੂੰ ਹਾਰਿਆ ਹੋਇਆ ਮਹਿਸੂਸ ਕਰਨ ਲੱਗ ਜਾਂਦਾ ਹੈ। ਦਿਨ ਵਿੱਚ ਤਾਂ ਸਭ ਨਾਰਮਲ ਲੱਗਦਾ ਹੈ, ਪਰ ਰਾਤ ਨੂੰ ਕਿਸਾਨ ਜਦੋਂ ਸੌਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਦੇ ਦਿਮਾਗ ਵਿੱਚ ਸਕੂਨ ਨਹੀਂ, ਬਲਕਿ ਅਗਲਾ ਦਿਨ ਚੜ੍ਹਨ ਦਾ ਡਰ ਹੁੰਦਾ ਹੈ। ਉਹ ਪੂਰੀ ਰਾਤ ਬਸ ਹਿਸਾਬ ਹੀ ਲਾਉਂਦਾ ਰਹਿੰਦਾ ਹੈ ਕਿ ਕਿਵੇਂ ਸਭ ਕੁਝ ਠੀਕ ਹੋਵੇਗਾ, ਕਿਵੇਂ ਉਹ ਖਰਚਾ ਪੂਰਾ ਕਰੂ ਤੇ ਕਿਵੇਂ ਹੁਣ ਉਹ ਅਗਲੀ ਫਸਲ ਦਾ ਹੱਲ ਕਰੂ। ਤੇ ਜਦੋਂ ਇਹ ਸਭ ਹਰ ਰੋਜ਼ ਦਿਮਾਗ ਵਿੱਚ ਚੱਲਦਾ ਹੈ ਤਾਂ ਬੰਦਾ ਅੰਦਰ ਤੋਂ ਟੁੱਟਣਾ ਸ਼ੁਰੂ ਹੋ ਜਾਂਦਾ ਹੈ। ਸਭ ਤੋਂ ਔਖਾ ਪਲ ਉਹ ਹੁੰਦਾ ਹੈ ਜਦੋਂ ਉਹ ਸਭ ਠੀਕ ਹੋਣ ਦੀ ਆਸ ਛੱਡ ਦਿੰਦਾ ਹੈ। ਉਹ ਆਪਦੇ ਆਪ ਨੂੰ ਹਾਰਿਆ ਹੋਇਆ ਸਮਝਣ ਲੱਗ ਜਾਂਦਾ ਹੈ ਤੇ ਆਖਿਰਕਾਰ ਉਹ ਦੁਨੀਆ ਨੂੰ ਅਲਵਿਦਾ ਕਹਿਣ ਦਾ ਫੈਸਲਾ ਲੈ ਲੈਂਦਾ ਹੈ। ਆਤਮ ਹੱਤਿਆ ਕੋਈ ਇੱਕ ਦਿਨ ਵਿੱਚ ਲਿਆ ਗਿਆ ਫੈਸਲਾ ਨਹੀਂ ਹੁੰਦਾ। ਇਹ ਫੈਸਲਾ ਜਦੋਂ ਕਿਸਾਨ ਦਾ ਵਾਰ-ਵਾਰ ਨੁਕਸਾਨ ਹੁੰਦਾ ਹੈ, ਅਟੁੱਟ ਮਿਹਨਤ ਕਰਨ ਦੇ ਬਾਵਜੂਦ ਵੀ ਕਰਜ਼ਾ ਵੱਧਦਾ ਹੀ ਰਹਿੰਦਾ ਹੈ ਤੇ ਜਦੋਂ ਉਹ ਆਪਣਾ ਦਰਦ ਵੀ ਕਿਸੇ ਨੂੰ ਬਿਆਨ ਨਹੀਂ ਕਰ ਸਕਦਾ ਹੁੰਦਾ, ਉਦੋਂ ਜਾ ਕੇ ਉਹ ਇਹ ਕਦਮ ਚੁੱਕਦਾ ਹੈ। ਜੇ ਅਸੀਂ ਸੱਚਮੁੱਚ ਇਹ ਕਹਾਣੀਆਂ ਰੋਕਣੀਆਂ ਨੇ ਤਾਂ ਬਦਲਾਵ ਜ਼ਰੂਰੀ ਹੈ। ਪੰਜਾਬ ਨੂੰ ਹੁਣ ਕਣਕ ਤੇ ਝੋਨੇ ਤੋਂ ਅੱਗੇ ਸੋਚਣਾ ਪਵੇਗਾ। ਕ੍ਰੌਪ ਡਿਵਰਸਿਫਿਕੇਸ਼ਨ ਵੱਲ ਵਧਣਾ ਪਵੇਗਾ। ਨਾਲ ਹੀ ਕਿਸਾਨ ਨੂੰ ਆਪਣੀ ਫਸਲ ਦਾ ਸਹੀ ਦਾਮ ਮਿਲਣਾ ਬਹੁਤ ਜ਼ਰੂਰੀ ਹੈ। ਕਰਜ਼ਾ ਲੈਣਾ ਗਲਤ ਨਹੀਂ, ਪਰ ਮਹਿੰਗਾ ਕਰਜ਼ਾ ਕਿਸਾਨ ਨੂੰ ਬਰਬਾਦ ਕਰ ਦਿੰਦਾ ਹੈ। ਇਸ ਲਈ ਸਰਕਾਰੀ ਬੈਂਕਾਂ ਨੂੰ ਆਸਾਨ ਤੇ ਸਸਤੇ ਲੋਨ ਦੇਣੇ ਚਾਹੀਦੇ ਹਨ। ਨਾਲ ਹੀ ਫਸਲ ਬੀਮਾ ਸਿਰਫ ਕਾਗਜ਼ ਤੱਕ ਸੀਮਿਤ ਨਾ ਰਹੇ, ਬਲਕਿ ਮੁਸ਼ਕਲ ਸਮੇਂ ਵਿੱਚ ਸੱਚਮੁੱਚ ਸਹਾਰਾ ਬਣੇ। ਇਸ ਲਈ ਜਦੋਂ ਤੁਸੀਂ ਅਗਲੀ ਵਾਰ 170 ਜਾਂ 10,786 ਵਰਗੇ ਨੰਬਰ ਸੁਣਦੇ ਹੋ ਤਾਂ ਯਾਦ ਰੱਖੋ, ਇਹ ਕੋਈ ਡਾਟਾ ਨਹੀਂ, ਇਹ ਜ਼ਿੰਦਗੀਆਂ ਨੇ। ਹਰ ਨੰਬਰ ਦੇ ਪਿੱਛੇ ਇੱਕ ਪਰਿਵਾਰ ਹੈ, ਇੱਕ ਮਾਂ ਹੈ, ਇੱਕ ਬੱਚਾ ਹੈ ਤੇ ਇੱਕ ਅਧੂਰਾ ਸੁਪਨਾ ਜੋ ਕਦੇ ਪੂਰਾ ਨਹੀਂ ਹੋਵੇਗਾ।